ਜਿਵੇਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਇੱਕ ਬ੍ਰਾਂਡ ਦੇ ਕੋਲ ਜੋ ਕਿ ਕਿਸੇ ਨਾਮ ਦਾ ਮੁਹਤਾਜ ਨਹੀਂ ਹੈ। ਅਸੀਂ ਗੱਲ ਕਰ ਰਹੇ ਹਾਂ ਹੋਟਲ ਐਪਰੀਸ਼ੀਆ ਬਾਏ ਰੀਗਲ ਬਲੂ, ਜੋ ਕਿ ਅਰਬਨ ਸਟੇਟ ਜਮਾਲਪੁਰ ਲੁਧਿਆਣਾ ਵਿਖੇ ਸਥਿਤ ਹੈ। ਬੜੇ ਥੋੜ੍ਹੇ ਸਮੇਂ ਦੇ ਵਿੱਚ ਹੋਟਲ ਐਪਰੀਸ਼ੀਆ ਬਾਏ ਰੀਗਲ ਬਲੂ ਲੋਕਾਂ ਦੀ ਪਹਿਲੀ ਪਸੰਦ ਬਣ ਚੁੱਕਾ ਹੈ। ਇੱਥੇ ਕੌਫੀ ਸ਼ਾਪ, ਮਲਟੀ ਕੁਜ਼ੀਨ ਰੈਸਟੋਰੈਂਟ, ਓਪਨ ਟੈਰਿਸ ਰੈਸਟੋਰੈਂਟ, ਮਾਡਰਨ ਰੂਮਸ, ਬੈਂਕਟ ਹਾਲ, ਕਿਟੀ ਹਾਲ ਦੀ ਫੈਸਿਲਿਟੀ ਮੌਜੂਦ ਹੈ। ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਹਨ ਅਤੇ ਇੱਥੋਂ ਦੀ ਸੁਵਿਧਾਵਾਂ ਦਾ ਲਾਭ ਲੈਂਦੇ ਨੇ। ਸਾਡੇ ਪੰਜਾਬ ਪੁਲਿਸ ਟੀਮ ਵੱਲੋਂ ਹੋਟਲ ਐਪਰੀਸ਼ੀਆ ਬਾਏ ਰੀਗਲ ਬਲੂ ਨੂੰ ਵਿਜ਼ਿਟ ਕੀਤਾ ਗਿਆ। ਸਾਡੀ ਟੀਮ ਨੇ ਇੱਥੋਂ ਦੇ ਮੈਨੇਜਰ ਸਰ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਹੋਟਲ ਬਾਰੇ ਜਾਣਕਾਰੀ ਦਿੱਤੀ। ਸਾਡੀ ਟੀਮ ਨੇ ਇੱਥੋਂ ਦੇ GM ਸਰ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਹੋਟਲ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ। ਸੋ ਜੇਕਰ ਤੁਸੀਂ ਵੀ ਸ਼ਾਨਦਾਰ ਐਂਬੀਅੰਸ ਅਤੇ ਬਹੁਤ ਹੀ ਸਵਾਦਿਸ਼ਟ ਖਾਣੇ ਦਾ ਆਨੰਦ ਮਾਣਨਾ ਚਾਹੁੰਦੇ ਹੋ ਜਾਂ ਬਰਥਡੇ ਜਾਂ ਮੈਰਿਜ ਫੰਕਸ਼ਨ ਕਰਨਾ ਚਾਹੁੰਦੇ ਹੋ ਤਾਂ ਪਹੁੰਚੋ ਹੋਟਲ ਐਪਰੀਸ਼ੀਆ ਬਾਏ ਰੀਗਲ ਬਲੂ। ਆਓ ਚੱਲਦੇ ਹਾਂ ਹੋਟਲ ਐਪਰੀਸ਼ੀਆ ਬਾਏ ਰੀਗਲ ਬਲੂ, अर्बन स्टेट जमालपुर लुधियाना। दर्शकों, पंजाब प्लस चैनल पे आपका स्वागत है। आज हम आए हैं होटल ऐप्रिशिया, एक ऐसा नाम जिन्होंने पहले क्रिएशन की थी रीगल ब्लू की, और रीगल ब्लू के बाद ये जो आप देख रहे हैं कि हार्ट ऑफ लुधियाना में एक और जंक्चर यहाँ पर खुला है। हम मैनेजर से बात कर रहे हैं दिनेश जी के साथ। दिनेश जी, स्वागत है आपका हमारे स्पेशल शो। जी सर, सत श्री अकाल, नमस्कार, गुड आफ्टरनून, से वेलकम टू ऐप्रिशिया। ऐप्रिशिया बाई रीगल ब्लू, ये हमारा एक 5 साल से रीगल ब्लू जो चल रहा है, पहले से 5 to 6 years हो गए हैं, तो हम उस ब्रांड के साथ कंटिन्यू दूसरी प्रॉपर्टी ओपन कर रहे हैं जो कि एक बैंक्वेट और रूम बेस्ड प्रॉपर्टी है, जिसमें हमारे पास 42 रूम्स हैं। बैंक्वेट्स हैं, एक बैंक्वेट है 300+ गैदरिंग, 300 अकोमोडेट करेंगे, वेडिंग रिंग सेरेमनीज, जो भी लेडी संगीत या बर्थडे एनिवर्सरीज के लिए प्लान करेंगे। दूसरा है एक 50-60 गैदरिंग का है, जिसमें किटीज़, कपल किटीज़, बरिस्ता कैफ़े, और कमिंग हमारा एक मल्टी क्यूजिन रेस्टोरेंट कम बार वो आने जा रहा है। एक रूफ टॉप हमारा है जो भी कमिंग विद इन मंथ और 2 months के अंदर ओपन हो जाएगा। तो मैं आप सबको इस चैनल के माध्यम से सबको रिक्वेस्ट करता हूँ, एक बार आएँ, हमारी हॉस्पिटैलिटी, हमारा फूड, हमारे सर्विसेज बिल्कुल हम आपके लिए हमेशा यहाँ तैयार रहेंगे। इस तरह की हमारी दोनों प्रॉपर्टीज़ हैं, हमारे पास एक बिग नंबर ऑफ रूम्स है, बिग नंबर ऑफ बैंक्वेट्स हैं हमारे पास ओकेज़न के लिए। तो हम यहाँ पे डेस्टिनेशन वेडिंग्स को जिस तरह की जो नियर बाई स्टेट्स हैं या आउटसाइड स्टेट्स हैं, वो जिनका यहाँ पे कल्चरल प्रोग्राम या सोशल कॉन्टेक्ट्स हैं, तो यहाँ पे वेडिंग्स प्लान करते हैं कोई भी, तो हमारे पास उसके लिए दोनों प्रॉपर्टीज़ में छोटे जैसे रिंग सेरेमनी करना है, कोई रोका करना है, उस तरह का विद वेडिंग प्लान कर रहे हैं, तो विद रूम अकोमोडेशन के साथ हमारे पास वेन्यूज अवेलेबल हैं 100 से लेके 300। जैसे कि रीगल ब्लू है, उसमें हमारे पास छोटी जैसे 20, 30, 40, 50, अगर स्मॉल गैदरिंग से लेके बिग फंक्शन तक कोई भी इवेंट प्लान कर सकते हो आप, तो इस तरह रहेगा। दर्शकों, अगर आप चाहते हैं कि हम लोग जाकर हिमाचल में और वहाँ पर, यहाँ पर आपको कुछ भी नहीं पता गा, फूड की क्वालिटी का नहीं पता, और अगर आप पंजाब में, अपने पंजाब में, और जिनके पास सागर रत्ना है, जिनके पास ब्रिस्टा है, जिन लोगों ने फूड की मार्केट में बहुत ही अपना बड़ा योगदान पाया है, आप अगर डेस्टिनेशन मैरिजेज आपके माइंड में है, प्लान कर रहे हैं आप, तो पहले क्योंकि बुकिंग दिसंबर तक जो है वो हो रही है, नवंबर दिसंबर की बुकिंग पहले से हो रही है, आप देर नहीं करें, एक बार विजिट करें, देखें, बात करें, आपको हिमाचल से आधा रेट और दुगना मज़ा, नहीं आए तो आप कहना क्यों सर। बिल्कुल बिल्कुल सर, हमने एक रीजनेबल मार्केट सर्वे के अकॉर्डिंगली और अपने वेन्यू की कॉस्ट के अकॉर्डिंगली बिल्कुल रीजनेबल प्राइसेस के साथ हम बिग स्टैंडर्ड एंड अपनी हॉस्पिटैलिटी जो एक अच्छी कैटेगरीज के होटल प्रोवाइड करते हैं, वो हम पूरी तरह से कराने की कोशिश करेंगे और बिल्कुल करवाएंगे। अनिता जी, क्या कहना चाहेंगे कि आप एक ऐसी चेन के साथ अब जुड़ रहे हैं जिन्होंने होटल रीगल ब्लू के माध्यम से लोगों को बहुत बड़ी सेवाएं दी है, और आप यहाँ पर एज ए सर्विस सेवा कर रहे हैं, क्या कहना चाहेंगे? जी, मैं बहुत ही प्राउड फील कर रही हूँ कि मैं इस चेन प्रॉपर्टी से जुड़ी हूँ, और एक बार आप आइए, विजिट कीजिए। So, thank you, sir. Welcome to ऐप्रिशिया Hotel. My name is Vipin Saxena. So, मेरा ये होटल जैसे रीगल ब्लू की दूसरी चेन है, ये अभी हमारी ग्रोइंग चेन, दूसरी भी आगे भी अपकमिंग प्रॉपर्टीज
आएंगी, आपको एक अच्छा एटमॉस्फेयर, वार्म वेलकम, डिफेक्ट फ्री प्रोडक्ट, होलसम फर्स्ट फ्री ब्रेकफास्ट और बाद में जाते हुए फॉन फेयरवेल, ये हमारी अप्रोच रहेगी। ये फोर पिलर्स हैं जिसको हम फॉलो करते हैं शुरू में भी, पहले भी और अब भी, और इसके साथ साथ हम आपको बेस्ट सर्विस देने की कोशिश करते रहेंगे। सो पंजाब प्लस के माध्यम से मैं आपको यही अपने आने वाले कस्टमर्स के लिए यही कहना चाहूँगा कि आप आइए और यहाँ पर आके एक बढ़िया अच्छी सर्विस का इंजॉय कीजिए। आइए पे सो जैसे गेस्ट आते हैं वॉक इन, और चाहे हमारे पहले के गेस्ट हैं जो स्टे कर रहे हैं, वो भी आकर अपना इंजॉय कर सकते हैं कॉफ़ी और बाकी स्नैक्स जिस टाइप का बेचता है, इनको बेस्ट से बेस्ट देने का रखते हैं। उसके साथ साथ यहाँ पर सिटिंग के लिए भी जैसे सारे अरेंजमेंट्स ऑलरेडी डन है, इस तरह जैसे कि देख पा रहे हैं आप लाइव किचन है। सो ये हमारे मिस्टर जतेंद्र सिंह जी ये मैनेजर हैं यहाँ पे, ये हैं बहुत अपने सारा रेस्टोरेंट के। कॉफी ग्राइंड होने तो बाद असं तैयार करने तो बाद टैंपिंग करने बाद सर इधर अभी कॉफी तोड़ ली रेडी कर ली दी है। आइए सर, हम आपको हमारे होटल एप्रिशिया के रूम्स का बता देते हैं, जैसे डिटेल्स और सारा अमेनिटीज़ क्वालिटीज सब है हमारे यहाँ पर, और ट्विन बेड तो डबल बेड लगा हुआ है यहाँ पर साथ में, और अच्छे स्पेशियस रूम है और सारा कंप्लीट वर्क है, सारी अमेनिटीज़ पूरी हैं कपल्स के या जिस भी अकॉर्डिंग आपके रिक्वायरमेंट है वैसे गेस्ट आए, और प्रॉपर उनको प्रॉपर फैसिलिटीज़ और सभी सर्विसेज से उनको रखा जाएगा, प्रॉपर दिया जाएगा, उनका ध्यान रखा जाएगा। एज वी आर अगेन एंटरिंग इन रूम्स, ये रूम थोड़ा सा सुपीरियर है जो मैंने पहले दिखाया था, ये स्वीट रूम है। इसमें जैसे कि आप देख पा रहे हैं कि थोड़ा अलग है, यहाँ पर फैमिली एक्टिविटी कर सकते हैं, कुछ फन एक्टिविटी कर सकते हैं, और उस अकॉर्डिंग ये रूम डिज़ाइन है। यहाँ पर भी फुल आपको अमेनिटीज़ फैसिलिटीज़ उसके मुकाबले ज़्यादा मिलेंगी, लाइक इसमें टेबल और छोटा सा मिनी बार आ गया है। टोटल हमारे 42 रूम्स हैं यहाँ पर, लिविंग रूम जिसको कहते हैं, और यहाँ पे अभी जहाँ हम हैं अभी इस वक्त, यहाँ ये है संतूर जो कि एक किटी हॉल है, पार्टी हॉल भी कह सकते हैं, ये पार्टी यूज़ के लिए हमेशा यूज़ होती है। यहाँ पे 150 टू 200 गेस्ट आ सकते हैं, और यहाँ पर सारा पार्टी का we'll be right back.
वेलकम टू होटल अप्रीशिया। मैं थानू हूँ दिखा जा रहे हैं ओरियन बैंकुएट अपना जोड़ा मैरिजिज के बड़े पार्टीज के लिए बेसिकली यूज किया जाता अपना सारा गेस्ट के जेडे जेडे अपने मैरिजिज ने डेस्टिनेशन वेडिंग्स वगैरह वो सारे इतने ही आपको होटल अप्रीशिया का बैंक्वेट है जो अपना ओरियन नाम से जहाँ पे वेडिंग्स और बड़ी पार्टीज बुक होती हैं उसके बारे में दिखा रहे हैं। ਗੱਲ ਤੁਸੀਂ ਇੱਥੇ ਅੱਜ ਵਿਜਿਟ ਕੀਤਾ ਔਰ ਅਸ਼ੀਸ਼ ਜੀ ਨੂੰ ਮਿਲੇ ਦੇਖਿਆ ਤੁਸੀਂ ਸਾਰਾ ਕੀ ਕਹਿਣਾ ਚਾਹੋਗੇ ਕਿੱਦਾਂ ਲੱਗਾ ਤੁਹਾਨੂੰ ਕਿ ਲੁਧਿਆਣੇ ਦੇ ਏਰੀਏ ਦੇ ਵਿੱਚ ਜਿੱਦਾਂ ਪਹਿਲਾਂ ਰੀਗਲ ਬਲੂ ਨੇ ਮੱਲਾਂ ਮਾਰੀਆਂ ਸੀਗੀਆਂ ਹੁਣ ਜਿਹੜੀਆਂ ਨਹੀਂ ਪ੍ਰੋਪਰਟੀ ਕੀ ਕਹਿਣਾ ਚਾਹੋਗੇ ਕਿੱਦਾਂ ਲੱਗਾ ਦੇਖੋ ਜੀ ਬੇਸਿਕਲੀ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ ਹੈ ਅਗਰ ਤੁਸੀਂ ਇੱਥੇ ਦਾ ਵਿਲਨ ਜਿਹੜਾ ਸ਼ੂਟ ਕੀਤਾ ਤੁਸੀਂ ਆਪ ਵੀ ਘੁੰਮੇ ਹੋ ਔਰ ਬਹੁਤ ਸਾਰੀਆਂ ਜਗ੍ਹਾਵਾਂ ਦੇ ਵਿੱਚ ਤੁਸੀਂ ਆਪ ਵੀ ਜਾਂਦੇ ਹੋ ਅਤੇ ਮੈਨੂੰ ਨਹੀਂ ਲੱਗਦਾ ਵੀ ਜਿੱਦਾਂ ਇੱਕ ਸੂਰਜ ਚਮਕਦਾ ਤਾਂ ਚਮਕਦੇ ਹੋਏ ਸੂਰਜ ਨੂੰ ਦੱਸਣ ਦੀ ਲੋੜ ਹੁੰਦੀ ਹੈ ਕਿ ਉਹਦੀ ਰੋਸ਼ਨੀ ਕਿੰਨੀ ਹੈ ਅਤੇ ਉਹਦਾ ਜਿਹੜਾ ਫਾਇਦਾ ਕਿੰਨਾ। ਸਾਡਾ ਜਿਹੜਾ ਇੰਡਸਟਰੀ ਏਰੀਆ ਲੁਧਿਆਣੇ ਦਾ ਬੇਸਿਕਲੀ ਇੱਥੇ ਬਹੁਤ ਸਾਰੇ ਇੰਡਸਟਰੀਸਟ ਜਿਹੜੇ ਆ ਉਹ ਵਰਲਡ ਲੈਵਲ ਦੇ ਇੱਥੇ ਇੰਡਸਟਰੀ ਲਗਾ ਕੇ ਬੈਠੇ ਆ ਔਰ ਜਦੋਂ ਸਾਡੇ ਕੋਲ ਕੋਈ ਕਸਟਮਰ ਇਸ ਇੰਡਸਟਰੀਅਲ ਏਰੀਏ ਦੇ ਵਿੱਚ ਦੂਰੋਂ ਦੂਰੋਂ ਆਉਂਦਾ ਤਾਂ ਅਸੀਂ ਬਹੁਤ ਵਾਰੀ ਇਹ ਮਹਿਸੂਸ ਕਰਦੇ ਹਾਂ ਕਿ ਇੰਡਸਟਰੀਅਲ ਏਰੀਏ ਦੇ ਵਿੱਚ ਕੋਈ ਇੱਦਾਂ ਦੀ ਕੌਫੀ ਸ਼ਾਪ ਜਾਂ ਕੋਈ ਇੱਦਾਂ ਦਾ ਵਰਲਡ ਕਲਾਸ ਰੈਸਟੋਰੈਂਟ ਜਿਹੜਾ ਉਹ ਹੈ ਨਹੀਂ ਜਿਹੜਾ ਕਿ ਇੱਥੋਂ ਦੀ ਕਮਿਊਨਿਟੀ ਨੂੰ ਇੱਥੋਂ ਦੀ ਇੰਡਸਟਰੀ ਨੂੰ ਕਾਫੀ ਸਮੇਂ ਤੋਂ ਲੋੜ ਸੀ। ਇਹਨਾਂ ਨੇ ਪਹਿਲਾਂ ਵੀ ਬਣਾਇਆ ਚੰਡੀਗੜ੍ਹ ਰੋਡ ਦੇ ਉੱਤੇ ਰੀਗਲ ਬਲੂ ਔਰ ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਸਾਬਿਤ ਹੋਈ ਜਿਹਦੇ ਨਾਲ ਇਹਨਾਂ ਦਾ ਜਿਹੜਾ ਗਰੁੱਪ ਹੈ ਵੈਸੇ ਵੀ ਬਹੁਤ ਇਮਾਨਦਾਰ ਗਰੁੱਪ ਹੈ ਇਹਨਾਂ ਦੇ ਪੈਟਰੋਲ ਪੰਪਸ ਹੈ ਇਹਨਾਂ ਦੀ ਆੜਤ ਹੈ ਔਰ ਹਰੇਕ ਚੀਜ਼ ਦੇ ਵਿੱਚ ਇਹਨਾਂ ਦਾ ਆਪਣਾ ਮੁਕਾਮ ਹੈ ਇਮਾਨਦਾਰੀ ਦੇ ਤੌਰ ਦੇ ਉੱਤੇ ਵੀ ਜੇ ਕਿਸੇ ਨੇ ਡੁਗਰੀ ਵਾਲੇ ਇਹਨਾਂ ਦੇ ਪੰਪਸ ਹੈ ਕਿ ਤੇਲ ਅਗਰ ਪੈਟਰੋਲ ਡੀਜ਼ਲ ਇਮਾਨਦਾਰੀ ਨਾਲ ਇਹਨਾਂ ਦੇ ਪੰਪ ਤੋਂ ਬੰਸਲ ਫਿਲਮ ਤੋਂ ਪਾਸ ਹੋਈ। ਉਸ ਤੋਂ ਬਾਅਦ ਇਹਨਾਂ ਦਾ ਇੰਡਸਟਰੀ ਦੇ ਵਿੱਚ ਵੀ ਬਹੁਤ ਇਮਾਨਦਾਰੀ ਨਾਲ ਨਾਮ ਹੈ ਸਟੀਲ ਇੰਡਸਟਰੀ ਦੇ ਵਿੱਚ ਵੀ ਇਹ ਕੋਈ ਦੱਸਣ ਦੀ ਲੋੜ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਹੈ। ਹੁਣ ਇਹਨਾਂ ਨੇ ਰੈਸਟੋਰੈਂਟ ਬਣਾਇਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਸੂਰਜ ਜਦੋਂ ਉਦੇ ਹੁੰਦਾ ਤਾਂ ਉਹ ਸੂਰਜ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਉਹਦਾ ਚਾਨਣ ਵੇਖ ਕੇ ਪਤਾ ਚੱਲ ਜਾਂਦਾ। ਇਹ ਰੈਸਟੋਰੈਂਟ 'ਚ ਜਿਹੜਾ ਵੀ ਬੰਦਾ ਵਿਜ਼ਿਟ ਕਰਨ ਆਏਗਾ ਉਹ ਇੱਥੇ ਆ ਕੇ ਕੁਛ ਵੀ ਦੱਸਣ ਦੀ ਲੋੜ ਨਹੀਂ ਉਹਦੇ ਜਿਹੜੀ ਬਾਡੀ ਲੈਂਗੁਏਜ ਹੋਏਗੀ ਕਸਟਮਰ ਦੀ ਵਿਜ਼ਿਟ ਕਰਨ ਦੀ ਉਹ ਆਪ ਹੀ ਦੱਸ ਦੇਗੀ ਕਿ ਅੰਦਰ ਕਿੰਨਾ ਬੈਟਰ ਫੀਲ ਕਰ ਰਿਹਾ ਅੰਦਰ ਕਿੰਨਾ ਮਜ਼ਾ ਆ ਰਿਹਾ। ਇਹਨਾਂ ਦੀ ਮੈਂ ਉੱਤੇ ਵਿਜ਼ਿਟ ਕਰਕੇ ਆਇਆ ਜੀ ਕਿਚਨ ਖਾਸ ਤੌਰ 'ਤੇ ਅਸੀਂ ਲੋਕ ਚੂੰਕਿ ਪੰਜਾਬੀ ਕਲਚਰ 'ਚ ਬਹੁਤ ਸਾਰੇ ਲੋਕ ਵੈਜ ਨੌਨ ਵੈਜ ਦਾ ਪਰਹੇਜ਼ ਕਰਦੇ ਆ ਇਹਨਾਂ ਨੇ ਬਿਲਕੁਲ ਡਿਫਰੈਂਟ ਰੱਖਿਆ ਇਹਨਾਂ ਦੀ ਕਿਚਨ ਨੌਨ ਵੈਜ ਦੀ ਬਿਲਕੁਲ ਅਲੱਗ ਹੁੰਦੀ ਹੈ ਚਾਹੇ ਉਹ ਪਿਛਲੇ ਰੀਗਲ ਬਲੂ 'ਚ ਹੈ ਚਾਹੇ ਉਹ ਇੱਥੇ ਹੈ ਔਰ ਵੈਜ ਦੀ ਅਲੱਗ ਹੁੰਦੀ ਹੈ। ਉੱਤੇ ਰੂਮਸ ਬਣਾਏ ਆ ਰੂਮਸ ਦੇ ਵਿੱਚ ਇਹਨਾਂ ਨੇ ਬੇਸਿਕਲੀ ਪੂਰਾ ਇੰਟਰਨੈਸ਼ਨਲ ਸਟੈਂਡਰਡ ਉਹਦੇ ਵਿੱਚ ਇਹਨਾਂ ਨੇ ਦਿੱਤਾ ਜੇ ਤੁਸੀਂ ਰੂਮ ਜਾ ਕੇ ਦੇਖੋਗੇ ਤਾਂ ਬੇਸਿਕਲੀ ਇਹਨਾਂ ਨੇ ਜਿਸ ਤਰ੍ਹਾਂ ਤੁਸੀਂ ਕਹਿ ਦਿਓ ਨਾ ਵੀ ਇਸ ਹੋਟਲ ਦੇ ਵਿੱਚ ਆਪਾਂ ਕੁਝ ਦੇ ਵਿੱਚ ਦਰਿਆ ਪਾ ਦੇਣਾ
ਕੁਝੇ ਜਿਹੇ ਦਰਿਆ ਪਾ ਦਿੱਤਾ ਇਹਨਾਂ ਨੇ, ਮਤਲਬ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਇਹਨਾਂ ਨੇ ਸਾਰੀਆਂ ਸਹੂਲਤਾਂ, ਕੰਫਰਟ ਲੈਵਲ ਦਾ, ਆਪਣੇ ਕਲਾਇੰਟ ਦਾ, ਜਿਹੜਾ ਕੋਈ ਟੂਰਿਸਟ ਬਾਹਰੋਂ ਆਉਂਦਾ ਉਹਦੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ। ਕਿਉਂਕਿ ਜਦੋਂ ਬੰਦਾ ਅੰਦਰ ਆਉਂਦਾ ਨਾ ਜੀ, ਅੰਦਰ ਗੇਟ ਦੇ ਵਿੱਚ ਕਿਸੇ ਵੀ ਹੋਟਲ 'ਚ ਐਂਟਰ ਕਰਦਾ, ਉਹਦਾ ਜਿਹੜਾ ਵਿਊ ਹੁੰਦਾ ਨਾ, ਉਹਦੇ ਜਿਹੜੇ ਬੇਸਿਕਲੀ ਕਹਿ ਲਓ ਐਟਮੋਸਫੇਅਰ ਦੀ ਇੱਕ ਹਵਾ ਹੁੰਦੀ ਹੈ, ਅਹਿਸਾਸ ਹੁੰਦਾ, ਉਹਦੀ ਥਕਾਨ ਲਾ ਦਿੰਦਾ। ਉਹ ਸਾਰਾ ਕੁਛ ਮੈਨੂੰ ਇਸ ਹੋਟਲ ਦੇ ਵਿੱਚ ਜਿਹੜਾ ਇਹਨਾਂ ਨੇ ਬਣਾਇਆ, ਕਸਟਮਰ ਐਂਟਰੈਂਸ ਇਹਨਾਂ ਦੀ ਲੋਬੀ ਬਹੁਤ ਗੁੱਡ ਹੈ, ਬਹੁਤ ਖੁੱਲ੍ਹੀ ਲੋਬੀ ਦਿੱਤੀ ਹੈ। ਆਮ ਤੌਰ 'ਤੇ ਹੋਟਲ ਦੇ ਵਿੱਚ ਕੀ ਕਰਦੇ ਨੇ, ਲੋਬੀ ਨੂੰ ਉਹ ਧਿਆਨ ਨਹੀਂ ਦਿੰਦੇ, ਲੋਬੀਆਂ ਛੋਟੀਆਂ ਕਰ ਦਿੰਦੇ ਆ, ਭਾਵੇਂ ਰੂਮ ਜਿੱਦਾਂ ਦੇ ਮਰਜ਼ੀ ਹੋਣ। ਇਹਦੇ ਲੋਬੀ ਦੇ ਉੱਤੇ ਤੁਸੀਂ ਐਟ ਦਾ ਟਾਈਮ ਤੁਸੀਂ 50 ਬੰਦੇ ਵੀ, ਅਗਰ ਕੋਈ ਕਸਟਮਰ ਇਹਨਾਂ ਦੇ ਆ ਜਾਣ ਜਾਂ ਇਹਨਾਂ ਦੇ ਟੂਰਿਸਟ ਆ ਜਾਣ ਕੋਈ ਵੀ, ਤਾਂ ਉਹ 50 ਬੰਦੇ ਵੀ ਖੜ੍ਹੇ ਹੋਣਗੇ ਤਾਂ ਟੱਚ ਨਹੀਂ ਹੋਏਗਾ। ਉਸ ਤੋਂ ਬਾਅਦ ਆ ਕੌਫੀ ਸ਼ੋਪ, ਜਿਹੜੀ ਤੁਸੀਂ ਅਗਰ ਤੁਸੀਂ ਧਿਆਨ ਨਾਲ ਦੇਖੋ, ਪੂਰੇ ਲੁਧਿਆਣੇ ਦੇ ਵਿੱਚ ਮੈਂ ਮਤਲਬ ਇੱਥੋਂ ਤੱਕ ਕਿ ਰੈਡੀਸਨ ਦੇ ਵਿੱਚ ਵੀ ਉਹ ਅਹਿਸਾਸ ਨਹੀਂ ਹੈ ਜੋ ਤੁਸੀਂ ਇੱਥੇ ਦੇਖੋ। ਉਹਨਾਂ ਦੇ ਵੀ ਲੋਬੀ ਹੈ, ਰੈਡੀਸਨ ਐਂਟਰ ਕਰਦੇ ਹੋ ਤੁਸੀਂ ਤਾਂ ਉਸ 5 ਸਟਾਰ ਲੈਵਲ ਤੱਕ ਇਹਨਾਂ ਨੇ ਟੱਚ ਕੀਤਾ। ਲਿਫਟਸ ਇਹਨਾਂ ਨੇ ਬਹੁਤ ਸੋਹਣੀਆਂ ਤੁਸੀਂ ਬਣਾਈਆਂ ਦੇਖੋ, ਔਰ ਇੰਟਰਨੈਸ਼ਨਲ ਬ੍ਰਾਂਡ ਹੈ ਬਰਿਸਤਾ, ਜਿਹੜਾ ਹੈ 100 ਸਾਲ ਪੁਰਾਣਾ ਬ੍ਰਾਂਡ ਹੈ ਜਿਹੜਾ ਇੱਥੇ ਇਹਨਾਂ ਨੇ ਵਿੱਚ ਲਾਂਚ ਕੀਤਾ। ਔਰ ਮੈਂ ਸਮਝਦਾ ਕਿ ਜੋ ਇੱਕ ਜ਼ਰੂਰਤ ਸੀ ਸਾਡੀ ਇੰਡਸਟਰੀ ਦੀ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਨੇ ਬਾਹ ਕਮਾਲ ਜਿਹੜਾ ਨਾ ਇੱਕ ਰੈਸਟੋਰੈਂਟ ਬਣਾਇਆ, ਹੋਟਲ ਬਣਾਇਆ, ਜਿੰਨੀ ਵੀ ਤਾਰੀਫ ਕੀਤੀ ਜਾਏ, ਔਰ ਇਹਨਾਂ ਦੇ ਜਜ਼ਬੇ ਨੂੰ ਜਿਹੜਾ ਹੈ ਧਿਆਨ 'ਚ ਰੱਖਦੇ ਹੋਏ। ਸਰ, ਇੱਕ ਰਿਵਿਊ ਦੀ ਕਾਮਯਾਬੀ ਤੋਂ ਬਾਅਦ ਵਿੱਚ ਇਹ ਜਿਹੜੀ ਪ੍ਰੋਪਰਟੀ ਤੁਸੀਂ ਲੁਧਿਆਣਾ ਵਾਸੀਆਂ ਨੂੰ ਸਮਰਪਿਤ ਕੀਤੀ ਹੈਗੀ ਆ, ਔਰ ਜਿਸ ਦੇ ਵਿੱਚ ਨਾਲ ਬ੍ਰਿਸ਼ਟਾ ਔਰ ਜਿਸ ਤਰੀਕੇ ਨਾਲ ਇੰਡਸਟਰੀ ਵਾਲਿਆਂ ਨੇ ਕਿਹਾ ਵੀ ਸਾਨੂੰ ਇਹ ਬਹੁਤ ਵੱਡੀ ਲੋੜ ਸੀਗੀ ਜਿਹੜੀ ਤੁਸੀਂ ਪੂਰੀ ਕੀਤੀ ਆ, ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਉੱਥੇ ਜਿਹੜਾ ਬੰਦਾ ਇੱਕ ਵਾਰੀ ਆ ਜਾਂਦਾ ਉਹ ਰੈਗੂਲਰ ਵਾਲਿਆਂ ਦਾ ਬਣ ਜਾਂਦਾ, ਜਿੱਦਾਂ ਉਹਨਾਂ ਨੇ ਦੱਸਿਆ ਕਿ ਨੋਨ ਵੈਜ ਵੈਜ ਦੀ ਕਿਚਨ, ਕਿਉਂਕਿ ਹਰ ਬੰਦੇ ਦੇ ਮਨ ਦੇ ਵਿੱਚ ਜਿਹੜੇ ਵੈਸ਼ਨੂ ਲੋਕ ਆ ਉਹਨਾਂ ਦੇ ਮਨ ਦੇ ਵਿੱਚ ਇਹ ਬੋਝ ਪੈ ਜਾਂਦਾ ਜਦੋਂ ਅਗਲਾ ਨੋਨ ਵੈਜ ਵਾਲੇ ਅਤੇ ਜਾਂਦਾ ਵੀ ਸ਼ਾਇਦ ਇੱਕੋ ਚੀਜ਼ਾਂ ਵੀ ਖਰਚੀਆਂ ਹੋਣਗੀਆਂ ਉਹੀ ਹੋਊਗਾ। ਪਰ ਜਿਸ ਤਰੀਕੇ ਨਾਲ ਤੁਸੀਂ ਇਹ ਜਿਹੜੀਆਂ ਸੇਵਾਵਾਂ ਦੇ ਰਹੇ ਹੋ, ਕੀ ਕਹਿਣਾ ਚਾਹੋਗੇ? ਜੈਸੇ ਕਿ ਰੀਗਲ ਵਿਊ ਪ੍ਰੋਪਰਟੀ ਹਮਾਰੀ, ਜੈਸੇ ਹਮਨੇ ਇੱਕ ਆਪਣੀ ਤਰਫ ਸੇ ਬੈਸਟ ਚੀਜ਼ ਬਣਾਈ ਥੀ, ਇੱਕ ਨਈ ਚੀਜ਼ ਪੇਸ਼ ਕਰੀ ਥੀ ਯਹਾਂ ਕੇ ਲੋਕੋ ਕੇ ਲੀਏ, ਜਮਾਲਪੁਰ ਏਰੀਆ ਮੇਂ, ਚੰਡੀਗੜ੍ਹ ਰੋਡ ਕੇ ਬਾਈ ਬਾਈ ਕੇ ਲੀਏ। ਤੋ ਯੇ ਜੋ ਹਮਾਰਾ ਨਯਾ ਵੈਂਚਰ ਹੈ ਹੋਟਲ ਐਪ੍ਰੀਸ਼ੀਆ, ਯੇ ਵੀ ਹਮਨੇ ਆਪਣੀ ਤਰਫ ਸੇ ਮਤਲਬ ਬਿਲਕੁਲ ਬਹੁਤ ਬੜੀਆ ਚੀਜ਼ ਪੇਸ਼ ਕਰੀ ਹੈ। ਯਹਾਂ ਪੇ ਜੋ ਹਮ ਰੂਮਸ ਲੈ ਕੇ ਆਏ ਹੈ, 42 ਕਮਰੇ ਹੈ, ਕਮਰੇ ਸਪੇਸ਼ੀਅਸ ਹੈ, ਲਗਜ਼ੂਰੀਅਸ ਰੂਮਸ ਹੈ, ਔਰ ਬੈਂਕੁਟ ਹਾਲ ਵੀ ਬਹੁਤ ਪ੍ਰੀਮੀਅਮ ਲੈ ਕੇ ਆਏ ਹੈ, ਪਿਲਰਲੈਸ ਹਾਲ ਹੈ, 250 ਬੰਦੇ ਤੱਕ ਦਾ ਪ੍ਰੋਗਰਾਮ ਹੋ ਸਕਦਾ ਹੈ। ਔਰ ਯਹਾਂ ਕੇ ਹਮਾਰੇ ਜੋ ਬਾਈ ਬੰਧੂ ਹੈ ਜੋ ਜਮਾਲਪੁਰ ਏਰੀਆ ਕੇ 32 ਸੈਕਟਰ ਕੇ ਅਰਬਨ ਅਰਬਨ ਸਟੇਟ ਕੇ, ਉਨਕੇ ਲੀ ਜੋ ਜੈਸੇ ਹਮ ਬ੍ਰਿਸ਼ਤਾ ਕੌਫੀ ਲੈ ਕੇ ਆਏ ਹੈ, ਤੋ ਹਮਾਰਾ ਪਲਾਨ ਹੈ ਕਿ ਇਹ ਮਿਡ ਨਾਈਟ ਲੇਟ ਤੱਕ ਚਲਾਉਣਾ ਚਾਹੇਂਗੇ, 1-2 ਵਜੇ ਤੱਕ। ਜੈਸੇ ਹਮਾਰੇ ਪਾਸ 2 ਬੜੇ ਬੈਂਕਟ ਹਾਲਸ ਹੋ ਗਏ 200-250 ਵਾਲੇ, ਔਰ 63 ਰੂਮਸ ਹੋ ਗਏ। ਤੋ ਹਮ ਕੋਈ ਬੜਾ ਵੈਡਿੰਗ ਗਰੁੱਪ ਕਿ ਇੱਕ ਜਗ੍ਹਾ ਲੇਡੀ ਸੰਗੀਤ ਕਰ ਲਈ, ਇੱਕ ਜਗ੍ਹਾ ਮੈਰਿਜ ਕਰ ਲਈ, ਜਾਂ ਰੁਕੇ ਗੈਸਟ ਇੱਕ ਜਗ੍ਹਾ ਹੋਏ ਹੈ, ਬਰਾਤ ਦੂਸਰੀ ਜਗ੍ਹਾ ਲੈ ਕੇ ਜਾ ਰਹੇ ਹੈ, ਤੋ ਇਸੀ ਸੋਚ ਕੇ ਸਾਥ ਹਮਨੇ ਰੂਮਸ ਵੀ ਬਣਾਏ ਹੈ। ਔਰ ਯਹਾਂ ਪੇ ਹਮ ਆਨੇ ਵਾਲੇ ਟਾਈਮ ਮੇਂ ਇੱਕ ਰੂਫ ਟੋਪ ਵੈਨਿਊ ਵੀ ਲੈ ਕੇ ਆ ਰਹੇ ਹੈ, ਬਹੁਤ ਖੂਬਸੂਰਤ, ਜੋ ਕਿ ਇਸ ਏਰੀਆ ਮੇਂ ਅਭੀ ਤੱਕ ਕੋਈ ਵੀ ਰੂਫ ਟੋਪ ਵੈਨਿਊ ਨਹੀਂ ਹੈ। ਤੋ ਉਸ 'ਤੇ ਵੀ ਮਤਲਬ 100 ਆਦਮੀ ਕਾ ਪ੍ਰੋਗਰਾਮ ਹੋ ਸਕਦਾ ਹੈ, ਕੋਈ ਮਹਿੰਦੀ ਫੰਕਸ਼ਨ ਕਰਨਾ ਹੈ, ਕਿਸੇ ਨੇ ਸੈਂਥ ਕਰਨੀ ਹੈ, ਕੁਛ ਵੀ ਕਰਨਾ ਹੈ, ਤੋ ਉਸ ਲਈ ਰੂਫ ਟੋਪ ਵੈਨਿਊ ਵੀ ਹਮ ਲੈ ਕੇ ਆ ਰਹੇ ਹਾਂ। ਜੀ ਹਮ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਰੀਗਲ ਵਿਊ ਦੇ ਵਿੱਚ ਸੇਵਾਵਾਂ ਦਿੱਤੀਆਂ, ਔਰ ਉਹਦੇ ਨਾਲ ਨਾਲ ਇਹ ਪ੍ਰੋਪਰਟੀ ਜਿਹੜੀ ਕਿ ਹਾਰਟ ਆਫ ਦੀ ਲੁਧਿਆਣਾ, ਔਰ ਜਿਸ ਤਰੀਕੇ ਨਾਲ ਇੰਡਸਟਰੀਸਟ ਜਿਹੜੇ ਆਏ ਵਿਜਿਟ ਕੀਤਾ, ਉਹਨਾਂ ਨੇ ਜਿੱਦਾਂ ਐਪਰੀਸ਼ੀਏਟ ਕੀਤਾ ਕਿ ਇਹ ਸਾਡੀ ਇੱਕ ਲੋੜ ਸੀ ਬਹੁਤ ਵੱਡੀ ਜਿਹਨੂੰ ਤੁਸੀਂ ਪੂਰਾ ਕੀਤਾ ਹੈਗਾ, ਔਰ ਕਾਲਜਾਂ ਦੇ ਜਿਹੜੇ ਨਾਲ ਡੈਂਟਲ ਕਾਲਜ ਹੈਗਾ ਉਹ ਵੀ ਸਟੂਡੈਂਟਸ ਉਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਆ ਉਹ ਵੀ ਬਹੁਤ ਭਾਗੀ ਨੇ ਇਸ ਗੱਲ ਦੇ ਵਿੱਚ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਸੀਗਾ ਜਦੋਂ ਇੱਥੇ ਆਉਂਦੇ ਸੀਗੇ ਕਿ ਕੋਈ ਨਾ ਕੋਈ ਨਜ਼ਦੀਕ ਚੀਜ਼ ਚਾਹੀਦੀ। ਦੇਖੋ, ਰੀਗਲ ਵਿਊ ਨੂੰ ਅਸੀਂ 5 ਸਾਲ ਪੂਰੇ ਕਰ ਚੁੱਕੇ ਹਾਂ ਅਤੇ 5th ਈਅਰ 'ਚ ਅਸੀਂ ਇਹਨੂੰ ਵੀ ਲਾਂਚ ਕਰਤਾ। ਇੱਥੇ ਬਹੁਤ ਡਿਮਾਂਡ ਸੀਗੀ ਸਾਡੀ, ਬੜੇ ਗੈਸਟ ਜਦੋਂ ਉੱਥੋਂ ਨਹੀਂ ਰੂਮਸ ਮਿਲਦੇ ਸੀ ਤਾਂ ਵਾਪਸ ਮੁੜਦੇ ਸੀ ਤਾਂ ਕਹਿੰਦੇ ਸੀ ਕਿ ਪਲੀਜ਼ ਆਪਣੇ ਰੂਮਸ ਇਨਕਰੀਜ਼ ਕਰੋ। ਉਹ ਨਜ਼ਰ 'ਚ ਰੱਖਦੇ ਹੋਏ, ਕੰਸੀਡਰ ਕਰਦੇ ਹੋਏ ਅਸੀਂ ਇੱਥੇ 42 ਰੂਮਸ ਲੈ ਕੇ ਆਏ, ਕਿਉਂਕਿ ਇਹ ਪ੍ਰੋਪਰਟੀ ਹੈਗੀ ਇੰਡਸਟਰੀਅਲ ਰੋਡ 'ਤੇ, ਸਭ ਤੋਂ ਨੇੜੇ ਸਾਰਾ ਫੋਕਲ ਪੁਆਇੰਟ ਪੈਂਦਾ। ਇੱਥੇ ਚੰਡੀਗੜ੍ਹ ਰੋਡ 'ਤੇ ਹੋਰ ਇੰਡਸਟਰੀ ਡਿਵੈਲਪ ਹੋ ਰਹੀ ਹੈ, ਟਾਟਾ ਸਟੀਲ ਦਾ ਪਲਾਂਟ ਆ ਰਿਹਾ ਵਾ, ਉਸ ਨੂੰ ਕੰਸੀਡਰ ਕਰਦੇ ਹੋਏ ਅਸੀਂ ਸਾਰਾ ਫੈਸਿਲਿਟੀਜ਼ ਇੱਥੇ ਨੇੜੇ ਦੇਣਾ ਚਾਹੁੰਦੇ ਹਾਂ ਸਾਰੇ ਗੈਸਟ ਨੂੰ। ਜਿਵੇਂ ਸਾਹਿਬ, ਜੋ ਹੋਸਪਿਟੈਲਿਟੀ ਉੱਧਰ ਸੀਗੀ ਰੀਗਲ ਵਿਊ 'ਚ, ਵੀ ਬੰਦਾ ਜਿਹੜਾ ਇੱਕ ਵਾਰ ਆ ਜਾਂਦਾ ਸੀ, ਇੱਕ ਵਾਰ ਫੰਕਸ਼ਨ ਕਰ ਜਾਂਦਾ ਸੀ, ਉਹ ਚੇਨ ਬਣਾ ਰਿਹਾ ਸੀ ਤੁਹਾਡੀ, ਉਹੀ ਇੱਥੇ ਰਹੂਗੀ, ਉਨਾ ਹੀ ਪਿਆਰ ਇੱਥੇ ਵੀ ਰਹੂਗਾ ਲੋਕ?
ਨਹੀਂ ਜੀ ਉਸ 'ਚ ਕੋਈ ਕਮੀ ਨਹੀਂ ਆਏਗੀ ਸਭ ਕੁਛ ਅਸੀਂ ਸਭ ਕੁਛ ਵੱਧ ਕੇ ਕਰਾਂਗੇ ਸਾਰੇ ਭਰਾਵਾਂ ਦਾ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ ਸਹਿਯੋਗ ਆ ਉਹਨਾਂ ਦਾ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਉਹਨਾਂ ਨੂੰ ਵਧੀਆ ਵਧੀਆ ਸਭ ਫੈਸਿਲਿਟੀਜ਼ ਦੇਈਏ ਉਹਨਾਂ ਨੂੰ ਕੋਈ ਪ੍ਰੋਬਲਮ ਆਵੇ ਉੱਥੇ ਵੀ ਅਸੀਂ ਰੀਗਲ ਬਲੂ 'ਚ ਇੱਕ ਦਿਨ ਦੇ 6 ਫੰਕਸ਼ਨ ਵੀ ਕਰੀਦੇ ਆ ਪਰ ਸਾਡਾ ਮੇਨ ਮੋਟਿਵ ਹੁੰਦਾ ਜਿਹੜੇ ਵੀ ਆਏ ਆ ਸਾਰੇ ਖੁਸ਼ ਹੋ ਕੇ ਜਾਣ ਇੱਕ ਪਾਰਟੀ 'ਚ 150 ਬੰਦਾ ਅਤੇ 150 ਦਾ 150 ਵਾਹ ਵਾਹ ਕਰਕੇ ਜਾਵੇ ਕਿ ਆ ਮਜ਼ਾ ਆ ਅਸੀਂ ਕਿਸੇ ਚੀਜ਼ ਦੀ ਕਿਰਸ ਨਹੀਂ ਕਰਦੇ ਕੋਈ ਕੁਆਲਿਟੀ ਕੰਪਰੋਮਾਈਜ਼ ਨਹੀਂ ਕਰਦੇ ਗੈਸ ਦੀ ਪੂਰੀ ਰਿਕੁਆਇਰਮੈਂਟ ਦਾ ਧਿਆਨ ਰੱਖਦੇ ਹਾਂ ਫਿਰ ਜੀ ਰੀਗਲ ਬਲੂ ਦੀ ਕਾਮਯਾਬੀ ਤੋਂ ਬਾਅਦ ਵਿੱਚ ਇਹ ਜਿਹੜਾ ਤੁਸੀਂ ਵੈਨਿਊ ਲੋਕਾਂ ਨੂੰ ਦਿੱਤਾ ਔਰ ਜਿਸ ਨਾਲ ਲੋਕਾਂ ਦੇ ਜਿਹੜਾ ਬੰਦਾ ਇੱਕ ਵਾਰੀ ਆ ਜਾਂਦਾ ਉਹਨੂੰ ਮਜ਼ਾ ਆ ਜਾਂਦਾ ਆ ਕੇ ਦੇਖ ਕੇ ਵੀ ਯਾਰ ਵਾਕਈ ਉਹ ਚੀਜ਼ ਵਾਕਈ ਇਹਨਾਂ ਨੇ ਪਹਿਲਾਂ ਵੀ ਉੱਥੇ ਗ੍ਰੇਸਫੁਲ ਸੀਗੇ ਇੱਥੇ ਉਦੋਂ ਵੀ ਜ਼ਿਆਦਾ ਗ੍ਰੇਸ ਬਣਾਈ ਭਾਈ ਸਾਹਿਬ ਗੱਲ ਇਹ ਹੈ ਕਿ ਇਸ ਜਮਾਲਪੁਰ ਇੰਡਸਟਰੀਅਲ ਏਰੀਆ ਫੋਕਲ ਪੁਆਇੰਟ ਨੂੰ ਵਧੀਆ ਹੋਟਲ ਦੀ ਲੋੜ ਸੀ ਅਸੀਂ ਰੀਗਲ ਵੀ ਹੋਟਲ ਪਹਿਲਾਂ ਇੱਥੇ ਬਣਾਇਆ ਦੇਖਿਆ ਇੱਥੇ ਦੀ ਪਬਲਿਕ ਨੇ ਸਾਨੂੰ ਚੰਗਾ ਪਿਆਰ ਦਿੱਤਾ ਉਹਦੇ ਸਦਕੇ ਜਦੋਂ ਅਸੀਂ ਦੇਖਿਆ ਕਿ ਸਾਨੂੰ ਕੁਛ ਚੀਜ਼ਾਂ ਦੀ ਇੱਥੇ ਕਮੀ ਹੈ ਸਾਡੇ ਕੋਲ ਰੂਮ ਥੋੜ੍ਹੇ ਘੱਟ ਸੀ ਸਾਡੇ ਗੈਸਟ ਜਿੰਨੇ ਸਾਡੇ ਕਸਟਮਰ ਸੀਗੇ ਸਾਨੂੰ ਕਹਿੰਦੇ ਸੀ ਸਾਨੂੰ ਹੋਰ ਰੂਮ ਚਾਹੀਦੇ ਆ ਹੋਰ ਰੂਮ ਚਾਹੀਦੇ ਆ ਉਹਨੂੰ ਦੇਖ ਕੇ ਅਸੀਂ ਜਿੰਨੀ ਫਾਸਟ ਡਿਸੀਜ਼ਨ ਲੈ ਪਾਏ ਅਸੀਂ ਨਵਾਂ ਹੋਟਲ ਆਪਣੇ ਕਸਟਮਰਸ ਦੀ ਸੇਵਾ ਲਈ ਲੈ ਕੇ ਆਏ ਹਾਂ ਅਤੇ ਮੈਨੂੰ ਲੱਗਦਾ ਉਹ ਸਾਨੂੰ ਜਿੰਨਾ ਪਿਆਰ ਉਹਨਾਂ ਨੇ ਸਾਨੂੰ ਰੀਗਲ ਵਿਊ 'ਚ ਦਿੱਤਾ ਉਨਾ ਹੀ ਅਪਰੀਸ਼ੀਏਟ ਕੀਤਾ ਥੈਂਕ ਯੂ